अस्सलाम वालेकुम। वालेकुम सलाम, क्या हाल है? ठीक है, वदिया तुसी सुनाओ। सब ठीक है बस। कितो आए? एंजॉय करने है पिशावर से। पिशावर से आया? काम क्या करता है खान भाई? काम हम कराकरी का करते है। कराकरी का करता है, कहाँ पे? शालमी मार्केट। शालमी में कितने साल तो? मैं 19 साल। ताड़ी उम्र नहीं, काम कितने साल तो लौट कर रहे हो? ये 3 साल हो गए। 3 साल हो गए, क्या अच्छा लगे शहर में? कुछ भी नहीं। फिटे मुहे 3 साल किए थे करने? बस इधर ब्यूटी पार्लर का बहुत फेमस है ना, ये लड़की वगैरह ये क्रीम बहुत इस्तेमाल करते हैं। ब्यूटी पार्लर ते क्रीम ते क्रॉकरी दा दूर दूर तक अच्छा कोई लेना देना नहीं हैगा यार, कोई पटा ही नहीं आज तक। नेचुरल पटाना पटाना चाहते थे? हां पटाना चाहते हैं। किसको? ये पंजाबी को, लेकिन पटता ही नहीं। पंजाबी कुड़ी नहीं पटता? हां नहीं पटता। क्यों? बस पता नहीं, खूबसूरत भी नहीं होता है फिर भी नहीं पड़ता है। नजर का मसला लगता पाएंगी। अच्छा पंजाबी पंजाबी कुड़ी खूबसूरत नहीं होता? नहीं, पिशावर का बहुत खूबसूरत होता है। फिर उठे खे खाने से इतने की करना है? तो उधर बहुत ज्यादा है ना, अब इधर एंजॉय कर रहा हूँ। उधर बहुत ज्यादा की है? 3 गर्लफ्रेंड है उधर। ओए तेनों थे आते थे फिर खे खानी है, साब लाओ जरा। 3 गर्लफ्रेंड तो पठान तो गर्लफ्रेंड बनाता ही नहीं है। हम बनाते हैं मड़ा, क्यों नहीं बनाते यार? मड़ा पठान तो सीधा शादी करता है। शादी का मतलब टाइम ही नहीं है, अभी एंजॉय कर रहा हूँ। अच्छा पाकिस्तान का नेशनल फ्लावर कीरा वा? मरियम नवाज। उधर बेटे मु फ्लावर दी गाली कितनी फ्लावर है? मुझे तो तुम लग रहे हो पाकिस्तान। खान भाई सीरियस जवाब दो। नहीं सीरियस जवाब है, मुझे तुम लग रहे हो। थोड़ी थोड़ी वेख नहीं है, हर कोई पीछे पै जाता, बंदा की करे होण? यार क्या करे ना, दिल हर किसी को। मैं हार गया। वजह? गलत जवाब है ना। नहीं अभी सबके सामने प्रपोज करूंगा आपको। मेरे भाई वाला कान बंद है। मैंने समझ ला कि सी कॉल के बीती है वीरे। नहीं मेरे कान भाई वाला कान बंद है बिल्कुल। अच्छा कोई शेर और शायरी या गाना? कोई शेर और शायरी। दिल उसको दिया है तो वही उसमें रहेगा, हम अमानत में खयानत नहीं करते। जे तुहाडे पल्ले पिया होवे ते समझ लेना, मेरे पल्ले ते नहीं पिया। चलो जी शुक्रिया खान भाई। थैंक यू सो मच। पढ़ाई कर दा। पढ़ाई करते हैं? की पढ़ रहे हो? तवीज धागे नहीं कर दे। तवीज इड्डा ही रह गया, देखो दा पुट्ठा कोई धागा तवीज कर चुकिया मैं लगता। सही दसो तवीज धागा कर? नहीं नहीं मैं पढ़दा। की बनना चाहते हो? मैं जी इमरान खान। इमरान खान बनना चाहते हो? नहीं बन सकता वीरे। क्यों? उन्हें कद से देख रंग से देख। ओदी खैर है, दिल असल गल है, दिल की ओदे दिल की गल ਉਹਦੇ ਵਰਗਾ ਬੰਦਾ ਲੀਡਰ ਬੇਟਾ। ਲੁਕਸ ਨਾ ਵੀ ਹੋਣ ਤੇ ਨੁਕਸ ਵੀ ਤੇ ਮੈਟਰ ਕਰਦੇ, ਤੇ ਜਿਹਦੇ 75 ਨੁਕਸ ਨਿਕਲ ਆਣੇ। ਅੱਛਾ ਮੀ ਜੀ ਮਣ ਗਿਆ ਨਾ, ਮਣ ਗਿਆ। ਅੱਛਾ ਤੁਸੀਂ ਪੜ੍ਹ ਰਹੇ ਹੋ ਹਲੇ, ਕਮਾ ਕੁਛ ਨਹੀਂ ਰਹੇ? ਮੈਂ ਜੀ ਸਿਰਫ ਪੜ੍ਹ ਰਿਹਾ ਹਲੇ, ਕਮਾ ਕੁਛ ਨਹੀਂ ਰਿਹਾ। ਚਲੋ ਮੇਰੇ ਸਵਾਲ ਦਾ ਜਵਾਬ ਦੇਖਦੇ ਹਾਂ ਕਿ ਕਿੰਨਾ ਕੁ ਪੜ੍ਹਿਆ ਇਹਨਾਂ ਨੇ। ਦੱਸਣਾ ਵਾ ਪਾਕਿਸਤਾਨ ਦਾ ਨੈਸ਼ਨਲ ਫਲਾਵਰ ਕੀ ਰਹਾ? ਨੈਸ਼ਨਲ ਫਲਾਵਰ ਚਮੇਲੀ। ਆਸਾਨ ਸੀ, ਇਹਨੇ ਪਹਿਲੇ ਗੂਗਲ ਕਰ ਲਿਆ ਸੀ, ਇਹਨੇ ਸੁਣ ਲਿਆ ਸੀ। ਚਲੋ ਕੋਈ ਹੋਰ ਕਰਨਾ ਸਵਾਲ ਹੈ। ਅੱਛਾ ਲਵ ਮੈਰਿਜ ਕਰਾਣੀ ਚਾਹੀਦੀ ਆ ਜਾਂ ਅਰੇਂਜ? ਬਸ ਮੇਰਾ ਦਿਲ ਜਿਹੜਾ ਨਾ ਇਹੀ ਕਹਿੰਦਾ ਕਿ ਜੋ ਤੁਸੀਂ ਕਹੋ। ਮੈਂ ਤੇ ਕਹਿੰਦੀ ਆ ਵੀਰੇ ਤੇਰਾ ਹੋਣਾ ਹੀ ਨਹੀਂ ਵਿਆਹ। ਬਸ ਫਿਰ ਅਰੇਂਜ ਹੀ ਸਹੀ। ਅਰੇਂਜ ਹੀ ਸਹੀ, ਇਹਨੂੰ ਇਹ ਵੀ ਵਿਆਹ ਮਾਰੇ ਅਰੇਂਜ ਮੈਰਿਜ ਹੋ ਜਾਏਗੀ। ਬਸ ਉਹ ਫਿਰ ਮੈਨੂੰ ਪਤਾ ਲੱਗ ਰਿਹਾ ਨਾ ਤੁਹਾਡੇ ਸਵਾਲਾਂ ਤੋਂ। ਆਹੋ ਤੇ ਅਰੇਂਜ ਅਰੇਂਜ ਫਿਰ ਉਹੀ ਬੁੱਢੀ ਕਰਾਏਗੀ
ਜਿਹਨੂੰ ਆਪਣੀ ਜ਼ਿੰਦਗੀ ਤੋਂ ਨਫ਼ਰਤ ਹੋਏਗੀ, ਜਿਹੜੀ ਜ਼ਹਿਰ ਖਾ ਕੇ ਮਰਨਾ ਚਾਹੁੰਦੀ ਹੋਏਗੀ। ਤੁਹਾਨੂੰ ਵੀ ਜ਼ਿੰਦਗੀ ਤੋਂ ਨਫ਼ਰਤ ਹੈ ਜ਼ਹਿਰ? ਵੀਰੇ ਮੈਨੂੰ ਬਹੁਤ ਪਿਆਰ ਆਪਣੀ ਜ਼ਿੰਦਗੀ ਨਾਲ। ਪਿਆਰ ਬਸ ਫਿਰ ਮੁਹੱਬਤ ਵਾਲੀ ਗੱਲ ਕਰੋ। ਆ ਦੇਖ ਮੈਂ ਭਰਾ ਕਹਿ ਰਹੀ ਆ, ਸਾਬ ਲਾ ਇਹਨੂੰ ਮੈਂ ਵੀਰ ਕਹਿ ਰਹੀ, ਭਰਾ ਕਹਿ ਰਹੀ ਆ, ਪਰ ਘੋਲ ਕੇ ਪੀਤੀ ਆ ਨਾਜ਼ਰੀ ਨੇ। ਕਿਹਾ ਕੀ ਹੈ ਉਦੋਂ ਮੈਂ ਅੰਮੀ ਜੀ ਕਿਹਾ, ਹੁਣ ਭਰਾ ਕਹਿਤਾ। ਬਾਜੀ ਕਹਿ ਲਾ ਕੋਈ ਇੱਕ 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 ਗੱਲ ਰੱਖੋ ਨਾ, ਮੈਨੂੰ ਗੰਢ ਪੈ ਜਾਂਦੀ ਆ। ਇੱਕ ਗੱਲ ਰੱਖੋ ਨਾ ਤੁਸੀਂ ਫਿਰ। ਨਹੀਂ ਬਾਜੀ ਕਿਉਂ ਨਹੀਂ ਕਹਿੰਦਾ? ਮੇਰਾ ਦਿਲ ਨਹੀਂ ਮੰਨਦਾ। ਦੇਖਿਆ ਸਮਝ ਲਓ ਕੀ ਆ, ਮੈਂ ਕਹਿਣਾ ਨਹੀਂ ਚਾਹੁੰਦੀ ਸੈਟੇਲਾਈਟ ਤੇ, ਆਪੇ ਸਮਝ ਲਓ ਕੀ ਆ। ਅੱਛਾ ਕੋਈ ਟੈਲੈਂਟ ਹੋਵੇ ਸਿੰਗਿੰਗ, ਸ਼ੇਰੋ ਸ਼ਾਇਰੀ? ਗਾਣਾ ਸੁਣਾ ਦਿੰਦਾ ਹਾਂ। ਚਲੋ ਸੁਣਾਓ। ਜੇ ਤੋ ਕਦੀ ਰਾਵੀ ਲੰਘ ਜਾਵੇ, ਹਯਾਤੀ ਪੰਜਾਬੀ ਬਣ ਜਾਵੇ, ਮੈਂ ਬੇੜੀਆਂ ਹਜ਼ਾਰ ਤੋੜ ਲਾਂ, ਮੈਂ ਪਾਣੀ ਵਿੱਚੋਂ ਸਾਨ ਛੋੜ ਲਾਂ, ਜੇ ਤੋ ਕਦੀ ਰਾਵੀ ਲੰਘ ਜਾਵੇ। ਹੋ ਜੇ ਰਾਵੀ ਵਿੱਚ ਪਾਣੀ ਕੋਈ ਨਹੀਂ ਤੇ ਆਪਣੀ ਕਹਾਣੀ ਕੋਈ ਨਹੀਂ, ਤੇ ਸੰਗ ਬੇਲੀਆ ਕੋਈ ਨਾ, ਤੇ ਕਿਸੇ ਨੂੰ ਸੁਣਾਣੀ ਕੋਈ ਨਹੀਂ, ਦਰਿਆ ਤੋੜ ਕੇ ਮੈਂ ਜ਼ਖਮਾਂ ਦੀ ਥਾਂ ਤੇ ਰੋੜ ਲਾਂ, ਜੇ ਤੋਂ ਕਦੀ ਰਾਵੀ ਲੰਘ ਜਾਵੇ। ਹੋ ਵਧੀਆ ਸੀ, ਸ਼ਕਲ ਜਮਾ ਹੀ ਨਹੀਂ ਵਧੀਆ, ਆਵਾਜ਼ ਵਧੀਆ ਸੀ। ਅੱਜ ਹੁਣ ਬ੍ਰੇਕ ਲੈਣੀ ਆ ਤੁਸੀਂ ਮੇਰੀ ਜਗ੍ਹਾ 'ਤੇ। ਤੁਸੀਂ ਕਹਿਣਾ ਨਾਜ਼ਰੀਨ ਬ੍ਰੇਕ ਦਾ ਵਕਤ ਹੋ ਗਿਆ, ਤੁਸੀਂ ਕਿਤੇ ਨਹੀਂ ਜਾਣਾ, ਚੈਨਲ ਨਹੀਂ ਬਦਲਣਾ, ਇੱਥੇ ਹੀ ਬੈਠੋ, ਜੋ ਹੀ ਖਾਣਾ ਪੀਣਾ ਇੱਥੇ ਹੀ ਬਹਿ ਕੇ ਖਾਣਾ ਵਾ, ਅਤੇ ਮੈਂ ਜਲਦੀ ਵਾਪਸ ਆਊਂਗੀ। ਦੁਬਾਰਾ ਕਹੋ, ਮੈਂ ਭੁੱਲ ਗਿਆ। ਤੁਸੀਂ ਕਹਿਣਾ ਨਾਜ਼ਰੀਨ ਬ੍ਰੇਕ ਦਾ ਵਕਤ ਹੋ ਗਿਆ, ਤੁਸੀਂ ਕਿਤੇ ਨਹੀਂ ਜਾਣਾ, ਇੱਥੇ ਹੀ ਬੈਠੇ ਰਹਿਣਾ, ਮੈਂ ਜਲਦੀ ਵਾਪਸ ਆਊਂਗੀ। ਨਾਜ਼ਰੀਨ ਕਿਤੇ ਨਹੀਂ ਜਾਣਾ, ਇੱਥੇ ਹੀ ਬੈਠੇ ਰਹਿਣਾ, ਇਹ ਜਲਦੀ ਵਾਪਸ ਹੋਣਗੀਆਂ, ਮੈਂ ਭਾਵੇਂ ਹੋਵਾਂ ਨਾ ਹੋਵਾਂ ਇੱਥੇ ਹੀ ਹੋਣਗੇ। ਲੋ ਜੀ, ਸ਼ੁਕਰ ਆ ਇਹ ਨਾ ਹੋਵੇ। ਚਲੋ ਚੱਲੀਏ। ਅਸਲਾਮੁ ਅਲੈਕੁਮ। ਵਾਲੇਕੁਮ ਅਸਲਾਮ। ਕੀ ਕਰਨ ਆਏ ਤੇ? ਵੈਸੇ ਹੀ ਬੱਚੋਂ ਕੋ ਲੈ ਕੇ ਆਏ ਹੈ ਘੁੰਮਣੇ ਫਿਰਨੇ ਕੇ ਲਈ ਨਾ। ਤੁਹਾਡੇ ਵੀ ਨਿਆਣੇ ਆ? ਹਾਂਜੀ, ਇਹ ਮਾਸ਼ਾਅੱਲਾ ਮੇਰੀ ਬੇਟੀ ਹੈ, ਉਹ ਹੈ ਉਹ ਬੇਟੀ। ਬੇਟੇ ਗੁਰਬੁਲ ਗੁਰਬੁਲ ਕਰਦੇ ਪਏ ਤੁਹਾਡੇ ਨਿਆਣੇ? ਹਾਂਜੀ ਮਾਸ਼ਾਅੱਲਾ ਤੀਨ ਹੈ। ਲੋਰ ਦਿਓ? ਹਾਂਜੀ, ਇਧਰ ਹੀ ਰਹਤੇ ਇਛੜੇ ਮੈਂ। ਕਿੰਨੇ ਸਾਲ ਹੋ ਗਏ ਵਿਆਹ? 7 ਸਾਲ ਹੋ ਗਏ। ਮਾਸ਼ਾਅੱਲਾ ਮਾਸ਼ਾਅੱਲਾ 7 ਸਾਲ। ਬਚਪਨ 'ਚ ਵਿਆਹ ਕਰ ਲਿਆ ਸੀ? ਨਹੀਂ ਨਹੀਂ। ਕਿੰਨੀ ਉਮਰ ਤੁਹਾਡੀ ਲੱਗਦੀ? ਨਹੀਂ 7 ਸਾਲ ਹੋ ਗਿਆ। ਕਮਜ਼ੋਰ ਬੰਦੇ ਦੀ ਇਹੀ ਮਤਲਬ ਫਾਇਦਾ ਵਾ, ਉਮਰ ਨਹੀਂ ਲੱਗਦੀ ਜ਼ਿਆਦਾ। ਹਾਂਜੀ ਹਾਂਜੀ। ਕਾਸ਼ ਮੈਂ ਕਿਸੇ ਤਰ੍ਹਾਂ ਕਮਜ਼ੋਰ ਹੋ ਜਾਵਾਂ। ਕਿਸ ਤਰ੍ਹਾਂ ਬੰਦਾ ਕਮਜ਼ੋਰ ਹੋ ਸਕਦਾ? ਬਸ ਵੈਸੇ ਹੀ ਕੁਦਰਤੀ ਕੁਦਰਤੀ। ਅੱਛਾ ਤੁਹਾਡੀ ਜਿਹੜੀ ਸਾਸੂ ਮਾਂ ਵਾ ਉਹ ਕਹਿੰਦੇ ਨੇ? ਬਹੁਤ ਅੱਛੇ ਹੈ। ਅੱਛੇ ਨੇ ਤੇ ਆਹ ਹਾਲ ਆ ਬੰਦਾ ਸਾਹਮਣੇ ਆ, ਸੱਸ ਦੀਆਂ ਤਰੀਫਾਂ ਤੇ ਆਪ ਹੀ ਕਰਨੀਆਂ ਵਾ। ਕਦੇ ਲੜਾਈ ਨਹੀਂ ਹੋਈ? ਨਹੀਂ ਨਹੀਂ ਨਹੀਂ। ਸੱਸ ਨੇ ਕਦੇ ਕੁੱਟਿਆ ਹੋਵੇ? ਨਹੀਂ। ਤੇ ਨਾਨਾ ਕਹਿੰਦੀਆਂ? ਬਹੁਤ ਅੱਛੀਆਂ ਹੋ ਵੀ, ਤੀਨ ਹੈ ਤੀਨੋਂ ਆਪਣੇ ਘਰ ਕੀ ਹੈ ਮਾਸ਼ਾਅੱਲਾ। ਰਿਸ਼ਤੇਦਾਰ ਨੇ? ਹਾਂਜੀ ਸਭ ਅੱਛੇ ਹੈ, ਸ਼ੁਕਰ ਅੱਲਾ ਦਾ। ਅੱਛਾ 7 ਸਾਲ ਹੋ ਗਏ ਵਿਆਹ ਨੂੰ, ਕਦੇ ਲੜਾਈ ਹੋਈ ਬੰਦੇ ਨਾਲ? ਬਹੁਤ ਛੋਟੇ ਮੋਟੇ ਤੋਂ ਝਗੜੇ ਆਪਸ ਮੈਂ ਉੱਤੇ ਹੀ ਰਹਤੇ ਹੈ, ਹਰ ਘਰ ਮੇਂ ਹੀ ਹੋਤੀ ਹੈ। ਕਿਸ ਗੱਲ ਤੋਂ ਸ਼ੱਕ ਸ਼ੁੱਕ ਕੀਤਾ ਇਸ ਗੱਲ ਤੋਂ? ਨਹੀਂ ਨਹੀਂ, ਆਮ ਵੈਸੇ ਹੀ ਬੱਚੋਂ ਸੇ ਕਭੀ ਹੋ ਗਈ, ਬੱਚੋਂ ਕੋ ਕਿਉਂ ਮਾਰਾ, ਡਾਂਟਾ ਕਿਉਂ, ਯੇ ਵੋ, ਬਸ। ਨਹੀਂ ਬੰਦੇ ਦੀ ਸ਼ਕਲ ਇੰਜ ਦੀ ਸ਼ੱਕ ਪਾਉਂਦਾ ਵੀ ਨਹੀਂ ਭੈਣੇ। ਆਹੋ ਕਿੰਨੇ ਇੱਧਰ ਜ਼ਰੂਰਤ ਕਰਨੀ ਹੈ ਨਾ। ਨਹੀਂ ਨਹੀਂ ਅਸੀਂ ਨਹੀਂ ਹੈ। ਅੱਛਾ ਭੈਣ ਕੰਮ ਕੀ ਕਰਦੇ? ਇਹ ਮਾਸ਼ਾਅੱਲਾ ਇਛੜੇ ਮੇਂ ਇਨਕੀ ਬੁਟੀਕ ਹੈ। ਅੱਛਾ ਫਿਰ ਤਾਂ ਕੁੜੀਆਂ ਦਾ ਆਉਣਾ ਜਾਣਾ ਵਾਹਵਾ ਲੱਗਾ ਹੋਣਾ। ਜੀ ਲਗਾ ਰਹਤਾ ਮਾਸ਼ਾਅੱਲਾ। ਫਿਰ ਵੀ ਸ਼ੱਕ ਨਹੀਂ ਹੋਇਆ ਕਦੀ? ਨਹੀਂ। ਆਹੋ ਸ਼ਕਲ ਮਨੇ ਮਾੜੀ ਆ, ਫਿਰ ਵੀ ਕਈ ਕੁੜੀਆਂ ਹੁੰਦੀਆਂ ਚਲਾਕ ਸ਼ਿਆਰ। ਹਾਂਜੀ ਨਹੀਂ, ਮੇਰੇ ਵਰਗੀਆਂ ਮਾਸੂਮ ਥੋੜੀ ਨਾ ਹੁੰਦੀਆਂ। ਨਹੀਂ ਹੈ ਵਾ ਗੱਲ, ਕੋਈ ਦੱਸਣੀ ਨਹੀਂ ਆ, ਕੋਈ ਵੀ ਨਹੀਂ। ਅੱਛਾ ਖੈਰ ਮਜ਼ਾਕ ਕਰ ਰਹੀ ਹੈ, ਐ ਵੀ ਘਰ ਜਾ ਕੇ ਲੜਾਈ ਕਰ ਲੈਣ, ਬਦਮਾਵਾਂ ਮੈਨੂੰ ਦੇਣ ਹੈ, ਇਹਦੀ ਕੋਈ ਗੱਲ ਨਹੀਂ ਭੈਣੇ, ਮੇਰੀ ਆਦਤ ਆ ਮਜ਼ਾਕ ਕਰਨ ਦੀ, ਠੀਕ ਆ। ਚਲੋ ਮੇਰਾ ਸਵਾਲ ਤੁਸੀਂ ਦੱਸਣਾ, ਪਾਕਿਸਤਾਨ ਦਾ ਕੌਮੀ ਫਲਾਵਰ ਕਿਹੜਾ ਵਾ? ਆਈ ਥਿੰਕ ਚੰਬੇਲੀ, ਚੰਬੇਲੀ ਕਾ। ਆਸਾਨ ਸੀ, ਫਿਰ ਕੀ ਹੋਇਆ? ਆਸਾਨ ਸੀ। ਅੱਛਾ ਲਵ ਮੈਰਿਜ ਕਰਵਾਉਣੀ ਚਾਹੀਦੀ ਆ ਅਰੇਂਜ? ਅਨੀ ਹਮਾਰੀ ਤਾਂ ਲਵ ਵੀ ਹੋ ਗਈ ਵੈਸੇ। ਆਏ ਇੱਥੇ ਗੱਲ ਬਣਨੀ ਆ, ਲਵ ਮੈਰਿਜ ਹੋਈ ਆ, ਤੇ ਲਵ ਮੈਰਿਜ ਕੀ ਫਾਇਦੇ ਤੇ ਕੀ ਨੁਕਸਾਨ? ਕੋਈ ਵੀ ਨਹੀਂ ਹੈ। ਅੱਛਾ ਫਾਇਦਾ ਹੀ ਨਹੀਂ ਆ? ਫਾਇਦੇ ਤਾਂ ਹੈ, ਅੱਛੇ ਚੱਲਦੇ ਰਹੋ ਤਾਂ ਫਾਇਦੇ ਹੀ ਫਾਇਦੇ ਆ। ਬਸ ਆ ਚਲੋ ਤੇ ਨੁਕਸਾਨ ਨੁਕਸਾਨ। ਹਾਂ ਸਹੀ ਹੈ। ਆ ਕੀ ਜਵਾਬ ਹੋਇਆ? ਮਤਲਬ ਇਹ ਕਿ ਮਾਸ਼ਾਅੱਲਾ ਸੇ ਅੱਛੇ ਜਾ ਰਿਹਾ ਹਮਾਰਾ, ਜਿਤਨੇ ਵੀ ਦਿਨ ਗੁਜ਼ਰੇ ਹੈ ਅੱਛੇ। ਅੱਛਾ ਅਰੇਂਜ ਮੈਰਿਜ ਬੰਦਾ ਜਿਹੜਾ ਨਖਰੇ ਆਪਣੀ ਬੁੱਢੀ ਦੇ ਜ਼ਿਆਦਾ ਚੱਕਦਾ ਜਾਂ ਲਵ ਮੈਰਿਜ? ਦੋਨੋਂ ਮੈਂ ਉਠਾਤੇ ਹੈ।
ਤੁਹਾਨੂੰ ਕਹਿੰਦੇ ਪਤਾ ਤੁਹਾਡੀ ਤੇ ਸਿਰਫ ਲਵ ਹੋਈ ਹੈ ਅਰੇਂਜ ਤੇ ਹੋਈ ਨਹੀਂ ਆ ਘਰ ਵਾਲੋਂ ਮੈਂ ਤਾਂ ਹੋਈ ਹੈ ਨਾ ਆਹੋ ਘਰ ਵਾਲੇ ਕਿਹੜਾ ਤਾਂ ਹੈ ਨਾ ਮਾਸ਼ਾਅੱਲਾ ਸੇ ਇਹ ਲਵ ਮੈਰਿਜ ਵਧੀਆ ਹਾਂਜੀ ਉਹ ਤੁਸੀਂ ਕਹਿਣਾ ਜੀ ਆਪ ਜੋ ਕਰਾ ਲਈ ਆ ਚਲੋ ਕੋਈ ਟੈਲੈਂਟ ਹੋਏ ਸ਼ੇਰੋ ਸ਼ਾਇਰੀ ਸਿੰਗਿੰਗ ਕੁਛ ਨਹੀਂ ਫਿਰ ਤੁਸੀਂ ਆਪਣੇ ਬੰਦੇ ਦੀਆਂ ਤਿੰਨ ਬੁਰਾਈਆਂ ਕਰਨੀਆਂ ਹੁਣ ਇਹ ਨਹੀਂ ਕਹਿਣਾ 7 ਸਾਲਾਂ 'ਚ ਤੁਹਾਨੂੰ ਇੱਕ ਬੁਰਾਈ ਨਹੀਂ ਨਜ਼ਰ ਆਈ ਗੁੱਸਾ ਕਰਦੇ ਹੈ ਇਹ ਜ਼ਰਾ ਨਾ ਹੋਰ ਕੋਈ ਬੁਰਾਈ ਨਹੀਂ ਮੈਂ 2 ਮਿੰਟ 'ਚ 5 ਬੁਰਾਈਆਂ ਦੱਸ ਸਕਦੀ ਹਾਂ ਚਲੇ ਆਪ ਬਤਾ ਦੇ ਬਾਅਦ 'ਚ ਮੈਨੂੰ ਹੀ ਨਾ ਕੁੱਟ ਲੱਗੇ ਤੁਹਾਡਾ ਬੰਦਾ ਰਹਿਣ ਦਿਓ ਚਲੋ ਜੀ।